ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀਆਂ ਨੂੰ ਆਪਣੇ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਮੁਬਾਰਕਾਂ ਦੇਣਾ, ਕਿਉਂਕਿ ਜਿਹੜੀ ਦੀਵਾਲੀ ਹੈ ਆਪਣੇ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 6ਵੇਂ ਪਾਤਸ਼ਾਹ ਨੇ ਗਵਾਲੀਅਰ 'ਚ 52 ਰਾਜਿਆਂ ਨੂੰ ਹਰਾ ਕਰਾ ਕੇ ਇਹ ਦੀਵਾਲੀ ਦਾ ਜਿਸ ਦਰਬਾਰ ਸਾਹਿਬ ਵਿੱਚ ਬੜਾ ਖੁਸ਼ੀ ਨਾਲ ਮਨਾਇਆ ਸੀਗਾ। ਅਤੇ ਮੈਂ ਸਾਰਿਆਂ ਆਪਣੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਦੀਵਾਲੀ ਹੈ ਇਹਦੇ ਵਿੱਚ ਪਟਾਕੇ ਨਾ ਚਲਾਓ, ਕਿਉਂਕਿ ਜਿਹੜਾ ਪਟਾਕਿਆਂ ਦਾ ਬਹੁਤ ਜ਼ਿਆਦਾ ਪ੍ਰਦੂਸ਼ਣ ਹੁੰਦਾ, ਇਹ ਪ੍ਰਦੂਸ਼ਣ ਨਾਲ ਆਪਣਾ ਵਾਤਾਵਰਨ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇਸ ਕਰਕੇ ਇਹੋ ਹੀ ਕਿਸੇ ਹੋਰ ਗਰੀਬ ਦੇ ਮੂੰਹ ਦੇ ਵਿੱਚ ਪੈਣ ਵਾਲੀ ਚੀਜ਼ਾਂ ਉਹਨਾਂ ਨੂੰ ਵੰਡੋ, ਮਠਿਆਈਆਂ ਵਗੈਰਾ ਉਹਨਾਂ ਨੂੰ ਦਿਓ। ਅਤੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।